ਆਪਾਂ ਪਹਿਲੀ ਸਰਵਿਸ ਤਾਂ ਕਰਾ ਲਈ ਸੀ ਜਿੱਦਾਂ ਇਹਦੀ ਮੋਟਰਸਾਈਕਲ ਦੀ ਆਪਣੇ ਦੀ GT ਦੀ, ਪਰ ਇਹਦੇ ਵਿੱਚ ਆ ਗਿਆ ਇੱਕ ਇਸ਼ੂ ਹੈਗਾ ਇਹ ਵੀ ਇਹਦੀ ਟਾਈਮ ਤਾਂ ਕਰ ਰਹੀਆਂ ਆਵਾਜ਼, ਤੇ ਉਹ ਕਹਿੰਦੇ ਵੀ ਚੱਲ ਜੂਗਾ ਕੰਮ ਇੱਦੀ, ਮਤਲਬ ਤੀਜੀ ਸਰਵਿਸ ਤੇ ਖੁੱਲੂਗਾ ਜਾ ਕੇ ਟੈਪਟਾਂ ਸੈੱਟ ਕਰਾਉਣ ਵਾਸਤੇ। ਹੈਡ ਆਪਾਂ ਕਰਾਉਣੀ ਆ ਹੁਣੇ, ਗੱਲ ਹੈਗੀ ਇਹ ਤਾਂ ਟਕ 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 ਆਪਾਂ ਨੂੰ ਨਹੀਂ ਪਸੰਦ ਹੈਗੀ, ਠੀਕ ਆ, ਮਤਲਬ ਜ਼ਰੂਰੀ ਵੀ ਆ, ਇੰਜਨ ਖਰਾਬ ਹੋ ਸਕਦਾ ਉਹਦੇ ਨਾਲ। ਮੈਂ ਤੁਹਾਨੂੰ ਦਿਖਾਉਣਾ ਇੱਕ ਵਾਰੀ, ਆਵਾਜ਼ ਸੁਣਾਉਣਾ ਇਹਦੀ। ਸੁਣ ਪਾ ਰਹੇ ਹੋ ਟਕ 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 ਦੀ ਆਵਾਜ਼, ਉਹ ਹਟਾਉਣੀ ਜ਼ਰੂਰੀ ਹੈ ਕਹਿੰਦੇ, ਨਹੀਂ ਤਾਂ ਇੰਜਨ ਖਰਾਬ ਹੋ ਸਕਦਾ। ਲੋ ਵੀ ਆਪਾਂ ਨਵਾਂ GT ਸਟਾਰਟ ਕਰਕੇ ਦੇਖਿਆ, ਇਸ 'ਚੋਂ ਆਵਾਜ਼ ਨਹੀਂ ਆ ਰਹੀ, ਜਮਾ ਹੀ ਹੈ ਨਹੀਂ, ਪਰ ਆਪਣੇ ਵਾਲੇ 'ਚ ਤਾਂ ਟਨ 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 ਮੀਟਰ ਦੇ ਬਰਾਬਰ ਆ ਚੀਜ਼ ਬਰਾਬਰ ਰੱਖਣੀ ਹੈ ਇਹਦੇ ਵਿੱਚ, ਬਿਲਕੁਲ ਠੀਕ ਹੈ। ਤੇ ਵਿੱਚ ਬੋਲਿਓ ਨਾ ਕੋਈ ਵੀ, ਪਹਿਲੋਂ ਖਾਲੀ ਦੀ ਬਣਾਉਣੀ ਜਾਂਦੀ ਹੈ, ਪਹਿਲੋਂ ਖਾਲੀ ਦੀ ਹੋਇਆ ਨਾ ਸਰ। ਹੁਣ ਮੈਨੇ ਬਣਾਉਣੀ ਵੀਡੀਓ, ਮੀਟਰ ਤੇ ਰੱਖ ਕੇ ਡੈਸੀਬਲ ਮੀਟਰ ਤੇ ਨੋਟ ਕਰਨਗੇ ਆਵਾਜ਼ ਕਿੰਨੀ ਆ। 80 dB ਤੋਂ ਘੱਟ ਹੋਊਗੀ ਤਾਂ ਇਹ ਖੋਲਣਗੇ, ਹੈ ਜਾ ਕੇ ਕਿਤੇ ਹੋਊਗਾ ਕੰਮ, ਨਹੀਂ ਤਾਂ ਹੋਣਾ ਨਹੀਂ। ਲੋ ਵੀ ਲੱਗ ਗਿਆ ਮੋਟਰਸਾਈਕਲ ਤੇ, ਟੈਂਕੀ ਖੁੱਲ ਰਹੀ ਆ, ਕਹਿੰਦੇ ਬਾਈ ਕਰੂਗਾ, ਕਹਿੰਦੇ ਸਾਈਲੈਂਟ ਇਹਨੂੰ, ਕਹਿੰਦੇ ਹਾਰਲੇ ਹੂਰਲੇ ਵੀ ਕਰ ਲੈਂਦਾ ਮੁੰਡਾ। ਦੇਖਦੇ ਆ ਕੀ ਪੰਗਾ ਕੀ ਨਹੀਂ। ਹਾਰਲੇ ਦਾ ਕੰਮ ਕਰਦਾ ਹੈ ਉਹ ਵੀ। ਬਾਈ ਖੋਲ ਰਿਹਾ, ਪਲੱਗ ਪਲੁੱਗ ਖੋਲ ਕੇ, ਪਤਾ ਨਹੀਂ ਬਾਈ ਚੈੱਕ ਕਰੂਗਾ ਕੀ ਸੀ ਨਾ ਕੀ ਨਹੀਂ। ਆਹ ਬੰਦੇ ਨੇ ਸਾਡੀ ਟੈਪਟਾਂ ਨਹੀਂ ਸੈੱਟ ਕੀਤੀਆਂ, ਉਹ ਬੰਦਾ ਕਹਿੰਦਾ ਹੋਣੀ ਨਹੀਂ, ਹੁਣ ਦੇ ਕੰਪਿਊਟਰ ਪਿੱਛੇ ਲੁਕਦਾ ਫਿਰਦਾ। ਲੋ ਵੀ ਖੁੱਲ ਚੱਲਿਆ ਇੰਜਨ ਦਾ ਸਿਸਟਮ। ਪਹਿਲੀ ਸਰਵਿਸ ਤੋਂ ਬਾਅਦ ਪਹਿਲਾਂ ਹੀ ਮੈਂ ਇੰਜਨ ਦਾ ਕੰਮ ਟੱਪ। ਬਰਾਬਰ ਕੀਤੀ ਹੋਈ ਇਕੱਠੀਆਂ ਕਰਤੀ ਜਿਹੜੀ ਆ ਵਾ ਭਾਈ। ਹਾਂ ਇਨਲੈਟ, ਹਾਂ ਇਹ ਹੋਣੀ ਆ 8। ਅੱਛਾ, ਜੋਕਸਟ ਹੋਣੀ ਆ 18। ਅੱਛਾ 0. ਠੀਕ ਆ 0.18 ਅੱਗੇ, ਮਤਲਬ 0.18 ਮਗਰ 0.08 ਇਹ ਹੋਣੀ ਆ। ਹਾਂ ਮਗਰ 0.18 ਆ ਹੋਣੀ। ਠੀਕ ਆ। ਇੰਜਣ ਦੀ ਆਵਾਜ਼ਾਂ ਇੱਥੋਂ ਬੰਦ ਹੋਣਗੀਆਂ ਕਹਿੰਦੇ। ਉਹ ਬਾਬਿਓ ਪੈਕਿੰਗ ਪੈਣ ਲੱਗੀ ਆ, ਇਹਦਾ ਪ੍ਰਾਈਸ ਹੈਗਾ 700 ਰੁਪਈਆ, ਠੀਕ ਆ। ਤੇ ਹੱਸ ਰਹੇ ਨੇ, ਕੱਲ ਕਹਿੰਦੇ ਸਰਵਿਸ ਕਰਾ ਕੇ ਗਏ, ਅੱਜ ਟੈਪਟਾਂ ਖਲਾ ਲੀਆਂ। ਚਲੋ ਹੋ ਗਿਆ ਡਨ, ਟੈਪਟਾਂ ਹੋ ਗਈਆਂ ਓਕੇ, ਭਾਜੀ ਨੇ ਕੀਤੀਆਂ। ਇਹ ਇੰਜੀਨੀਅਰ ਨੇ ਇੱਥੇ, ਅਸ਼ਵਿਤ ਕਾਰ ਆ ਪਤਾ ਨਹੀਂ ਕੀ ਹੈ, ਤੇ ਬਸਤੀ ਜੋਧੇਵਾਲ ਦੀ ਏਜੰਸੀ ਇਹ ਅਸ਼ਤ ਬੱਕਰਾ। ਆਹ ਪੈਕਿੰਗ ਪਊਗੀ। ਚਲੋ ਬਾਕੀ ਮਿਲਦੇ ਆ ਯਾਰ ਤੁਹਾਨੂੰ ਕਰਾ ਕੇ। ਪੈਪਟਾਂ ਸੈੱਟ ਹੋ ਹੀ ਜਾਣਾ ਅੱਜ। ਆ ਸਾਡਾ ਅਰਜਨ ਸਿੰਘ, ਪੀਲੀ ਸ਼ਰਟ ਵਾਲਾ, ਇੱਧਰ ਅਰਜਨ ਸਿੰਘ। ਹਾਂ ਆ ਸਾਡਾ ਵਿਕਾਸ ਭਰਾ, ਸੀਨੀਅਰ ਟੈਕਨੀਸ਼ੀਅਨ ਆਫ GT 650 ਐਂਡ ਆਲ 650s ਆਫ ਰਾਇਲ ਇਨਫੀਲਡ। ਆਹ ਆ ਤਗੜੇ ਸਕ੍ਰੈਚ ਦਿਲ ਤੇ ਲੱਗਦੇ ਆ ਸਕ੍ਰੈਚ।
4 ਘੰਟੇ ਹੋ ਗਏ ਆ, ਹੈਡ ਨਹੀਂ ਲੱਗ ਰਿਹਾ ਇਹਨਾਂ ਤੋਂ, ਸਕਰੈਚ ਵਾਧੂ ਪੈ ਗਏ ਇਹਦੇ ਤੇ। ਬੰਦੇ ਢਿੱਲੇ ਨੇ ਇਹ, ਬੰਦੇ ਮੈਂ ਕਿਹਾ ਢਿੱਲੇ ਨੇ ਇਹ। ਦੋ ਵੀ ਗਾਈਸ ਮਸਾ ਹੀ 2 ਘੰਟੇ ਲਾ ਕੇ ਇਹਨਾਂ ਨੇ ਕਰ ਹੀ ਦਿੱਤਾ, ਕੁਛ ਜੋੜਤਾ ਇਹਨੂੰ, ਪਰ ਆਹ ਸਕਰੈਚ ਬੜੇ ਗੰਦੇ ਪੈ ਗਏ ਇਹਦੇ ਤੇ। ਹਾਰਨ ਕੱਢਿਆ ਤਾਂ ਲੱਗਿਆ, ਇਹ 2 ਘੰਟੇ ਹੋਏ ਹਾਰਨ ਕੱਢ ਲੈਂਦੇ ਪਹਿਲਾਂ ਹੀ ਲੱਗ ਜਾਣਾ ਸੀ ਇਹਨੇ, ਟਾਪੇ ਨੇ। ਚਲੋ ਟੈਪਟਾਂ ਜ਼ਰੂਰੀ ਸੀ ਯਾਰ ਸੈੱਟ ਕਰਾਉਣੀਆਂ, ਆਵਾਜ਼ਾਂ ਨਹੀਂ ਆਈ ਜਾਂਦੀਆਂ ਸੀ। ਬਾਕੀ ਹੁਣ ਚਲਾ ਕੇ ਪਤਾ ਲੱਗੂਗਾ ਕੀ ਆ ਕੀ ਨਹੀਂ ਸੀਨ। ਓਕੇ ਲੱਗਦਾ ਪਰ 2800 ਕੁਛ 74 ਕੱਲ ਲੱਗੇ, 700 ਅੱਜ ਲੱਗ ਗਿਆ ਭਾਈ ਦੀ ਚੱਲੀ ਜਾਣਾ। ਅੱਜ ਹੋ ਗਿਆ ਮੇਰੇ ਵੀਡੀਓ ਵੀ ਦਿਨ ਚੌਥਾ ਮੋਟਰਸਾਈਕਲ ਨੂੰ, ਤੇ ਅੱਜ ਵੀ ਉਹਦੇ ਪਤਾ ਨਹੀਂ ਇੰਜਨ ਚੋਂ ਆਵਾਜ਼ ਆ ਰਹੀ ਆ ਟਕ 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 ਟਕ। ਹੁਣ ਰੱਬ ਜਾਣੇ ਟੈਪਟਾਂ ਦੀ ਆ ਜਾਂ ਕਾਹਦੀ ਆ, ਤੇ ਕੰਪਨੀ ਵਾਲਿਆਂ ਨੇ ਆਪਣਾ ਕੋਈ ਹੱਲ ਨਹੀਂ ਕੀਤਾ। ਤੇ ਆਪਾਂ ਲਾਇਆ ਸੀਗਾ ਫੋਨ ਕਸਟਮਰ ਸਰਵਿਸ ਸੈਂਟਰ ਨੂੰ, ਠੀਕ ਹੈ, ਜਿਹੜੇ ਇਹਦੇ ਕਸਟਮਰ ਕੇਅਰ ਵਾਲੇ ਆ ਰਾਇਲ ਇਨਫੀਲਡ ਦੇ, ਤੇ ਉਹ ਕਹਿੰਦੇ ਵੀ ਅਸੀਂ ਤੁਹਾਡਾ ਹੱਲ ਕਰਦੇ ਹਾਂ। ਤੇ ਹੁਣ ਮੈਨੂੰ ਉਹੀ ਜਿਹੜੇ ਅਸ਼ਵਤ ਕਾਰਾ ਪਤਾ ਨਹੀਂ ਕੀ ਆ ਇਹਨਾਂ ਦਾ ਨਾਮ, ਬਸਤੀ ਜੁੱਦੇ ਵਾਲੀ ਏਜੰਸੀ ਵਾਲੇ ਦੇ ਮੈਨੇਜਰ ਦਾ ਫੋਨ ਆਇਆ ਜਿਹੜੇ ਸਰਵਿਸ ਕਰਦੇ ਆ ਉਹਨਾਂ ਦਾ। ਤੇ ਉਹ ਕਹਿੰਦੇ ਵੀ ਤੁਸੀਂ ਉੱਥੇ ਜਾ ਕੇ ਦਿਖਾਓ ਬਰਨਾਲਾ ਆਟੋਮੋਬਾਈਲ ਤੇ ਹੁਣ ਅਸੀਂ ਚੱਲੇ ਆ ਉੱਥੇ ਬਰਨਾਲਾ ਆਟੋਮੋਬਾਈਲ ਦੇ। ਉਹਨਾਂ ਦੇ ਉੱਥੇ ਇੰਜੀਨੀਅਰ ਵਗੈਰਾ ਆਇਆ ਹੋਇਆ, ਰਜਤ ਨਾਮ ਆ ਉਹਦਾ, ਠੀਕ ਆ। ਉਹਨਾਂ ਨੂੰ ਜਾ ਕੇ ਅਸੀਂ ਮਿਲਣਾ ਵਾ ਤੇ ਦੇਖਦੇ ਆ ਉੱਥੇ ਜਾ ਕੇ ਹੁਣ ਹੱਲ ਕੀ ਹੁੰਦਾ ਸਾਡੇ ਬਾਈਕ ਦਾ, ਕੀ ਕਰਕੇ ਦਿੰਦੇ ਆ। ਪੈਸੇ ਇਹਨਾਂ ਨੇ ਬਹੁਤ ਲਵਾ ਛੱਡੇ ਆਪਣੇ, ਉੱਤੋਂ ਦੀ ਉੱਤੋਂ ਲਵਾਈ ਜਾਂਦੇ, ਕੋਈ ਫਾਇਦਾ ਨਹੀਂ ਹੋਇਆ। ਤੇ ਜਾ ਕੇ ਆਵਾਜ਼ ਸੁਣ ਲਓ ਤੁਸੀਂ। ਅੱਜ ਫੇਰ ਹੋ ਲੈਣ ਬੋਲਿਆ ਹੈ, ਦੇਖਦੇ ਆ ਕੀ ਹੁੰਦਾ ਚੱਕਰ। ਚਲੋ ਵੀ ਅੱਜ ਫੇਰ ਖੁੱਲ ਗਿਆ ਇਹਦਾ ਉੱਪਰੋਂ ਦੀ ਹੈਡ, ਤੇ ਫੇਰ ਇਹਦੀ ਟੈਪਟਾ ਟੂਪਟਾ ਦੇਖਣਗੇ। ਆ ਰਿਹਾ ਇਹਦਾ ਹੈਡ, ਦੇਖਦੇ ਆ ਹੁਣ ਕੀ ਆਉਂਦਾ ਇਹਦਾ GT650 ਦਾ, ਕੀ ਪ੍ਰੋਬਲਮ ਆ ਇਹਨੂੰ। ਉਹ ਵੀ ਟੈਪਟਾ ਢਿੱਲੀਆਂ ਆਈਆਂ ਆਪਣੇ ਮੋਟਰਸਾਈਕਲ ਦੀਆਂ, ਰਾਈਟ ਸਿਲੰਡਰ ਦੀਆਂ। ਸੋ ਗਾਈਜ਼ ਅਸੀਂ ਨਾ ਕਰਾ ਲਈਆਂ ਸੀਗੀਆਂ ਉਹਦੀ GT ਦੀ ਟੈਪਟਾਂ ਟੂਪਟਾਂ ਸੈੱਟ, ਪਹਿਲੀ ਵਾਰੀ ਕਰਾਈਆਂ, ਠੀਕ ਆ। ਫੇਰ ਆਵਾਜ਼ ਆਉਣ ਲੱਗ ਗਈ, ਮਤਲਬ ਇੰਜਨ 'ਚ ਆਵਾਜ਼ ਆਈ ਗਈ ਪਹਿਲੀ ਵਾਰ 'ਚ ਕਰਾ ਕੇ ਵੀ। ਤੇ ਫਿਰ ਆਪਾਂ ਦੁਬਾਰਾ ਕਰਾਈਆਂ, ਤੇ ਦੁਬਾਰਾ ਕਰਾਉਣ ਦੇ ਵਿੱਚ ਕੀ ਹੋਇਆ ਵੀ ਪਹਿਲਾਂ ਇਹਨਾਂ ਨੇ ਕਰਨੀਆਂ ਨਹੀਂ ਸੀਗੀਆਂ। ਮੈਂ ਨਾ ਏਜੰਸੀ ਵਾਲਿਆਂ ਨੂੰ ਫੋਨ ਕਰਤਾ, ਜਿਹੜੇ ਮਤਲਬ ਰਾਇਲ ਇਨਫੀਲਡ ਜਿਨ੍ਹਾਂ ਦਾ ਹੈਗਾ ਕਸਟਮਰ ਕੇਅਰ ਦਾ ਨੰਬਰ ਜਿਹੜਾ ਦਿੱਤਾ ਗਿਆ, ਮੈਂ ਉਹਨਾਂ ਨੂੰ ਦੱਸਿਆ ਵੀ ਹਾਂ ਇਹ ਵੀ ਇੱਦਾਂ ਕਰਕੇ ਇੰਜਨ ਦੇ ਵਿੱਚੋਂ ਨੋਇਸ ਆ ਰਹੀ ਹੈ ਕਿਸੇ ਚੀਜ਼ ਦੀ। ਤੇ ਉਹ ਫਿਰ ਕਹਿੰਦੇ ਵੀ ਅਸੀਂ ਇੰਜੀਨੀਅਰ ਭੇਜਾਂਗੇ ਇੱਦਾਂ ਵੀ। ਉਹਨਾਂ ਨੇ ਕਿਹਾ, ਉਹਨਾਂ ਨੇ ਕੰਪਲੇਂਟ ਰੇਜ਼ ਕੀਤੀ। ਫਿਰ ਇੰਜੀਨੀਅਰ ਆਇਆ ਤੇ ਇੰਜੀਨੀਅਰ ਨੇ ਦੇਖਿਆ ਵੀ ਹਾਂ ਵੀ ਠੀਕ ਆ, ਕਹਿੰਦਾ ਇੰਨੀ ਕੁ ਆਵਾਜ਼ ਆਊਗੀ ਸਰ, ਇੱਦਾਂ ਉੱਦਾਂ ਮਤਲਬ ਕਹਿਣ ਲੱਗ ਗਿਆ ਹੈ ਨਾ। ਮੈਂ ਕਿਹਾ ਵੀ ਦੂਜੀ ਬਾਈਕਸ ਤੋਂ ਤਾਂ ਆਉਂਦੀਆਂ ਨਹੀਂ ਹੈ ਨਾ, ਮੇਰੇ ਬਾਈਕਸ 'ਚੋਂ ਕਿਉਂ ਆ ਰਹੀ ਹੈ ਇੱਦਾਂ। ਤੇ ਕਹਿੰਦੇ ਵੀ ਇੰਨੀ ਕੁ ਤਾਂ ਆਊਗੀ ਸਰ, ਇੱਦਾਂ ਆ। ਮੈਂ ਕਿਹਾ ਚਲੋ ਕੋਈ ਨਹੀਂ। ਤੇ ਫਿਰ ਕੀ ਹੁੰਦਾ ਉਸ ਤੋਂ ਬਾਅਦ, ਰੱਬ ਤੁਹਾਡਾ ਭਲਾ ਕਰੇ। ਚਲੋ ਇਹ ਮੈਨੂੰ ਕਹਿ ਕੇ ਇਹਨਾਂ ਨੇ ਨਾ ਮੇਰੇ ਸਾਈਨ ਕਰਾ ਲਏ ਵੀ ਹਾਂ ਵੀ ਮੈਂ ਇਹਨਾਂ ਦੀ ਉਹ ਕੀਤੀ ਆ, ਆਪਣਾ ਟ੍ਰੇਨ ਕੀਤਾ ਵਾ, ਇਹਨਾਂ ਨੂੰ ਸਮਝਾਇਆ ਵਾ ਇਸ ਤਰੀਕੇ ਨਾਲ ਵੀ ਹਾਂ ਵੀ ਇਹ ਚੀਜ਼ ਠੀਕ ਆ, ਇੱਦਾਂ ਆ ਹੈ ਨਾ। ਇੱਦਾਂ ਕਰਕੇ ਇਹਨਾਂ ਨੇ ਮੈਨੂੰ ਤੋਰਤਾ। ਚਲੋ ਜੀ ਮੈਂ ਨਾ ਘਰੇ ਪਹੁੰਚਦਾ ਪਿਆ, ਮੇਰੇ ਨਾਲ ਫੇਰ ਆਵਾਜ਼ ਆ ਰਹੀ ਟਕ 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 ਟਕ। ਮੈਂ ਫੇਰ ਫੋਨ ਕੀਤਾ ਭਾਈ ਨੂੰ, ਉਹ ਕਹਿੰਦੇ ਫਿਰ ਤੁਸੀਂ ਏਜੰਸੀ ਜਾਓ ਜਿਹੜੀ ਦੂਜੀ ਹੈ ਏਜੰਸੀ, ਉੱਥੇ ਗਿਆ, ਠੀਕ ਆ। ਉੱਥੇ ਗਿਆ ਤੇ ਉਹਨਾਂ ਨੇ ਟਿਕ ਟਰੇਸ ਕੀਤੀ ਹੋਈ ਹੈ ਵੀ ਤੁਹਾਡੇ ਇੱਦਾਂ ਪ੍ਰੋਬਲਮ ਹੈਗੀ ਆ। ਫਿਰ ਉਹਨਾਂ ਨੇ ਦੁਬਾਰਾ ਟਾਪਾ ਖੋਲ੍ਹਿਆ ਉਹਦਾ, ਮਤਲਬ ਦੁਬਾਰਾ ਪੂਰਾ ਅੱਗੋਂ ਦੀ ਉੱਪਰ ਵਾਲਾ ਚੈਂਬਰ ਜਾਂ ਖੋਲ੍ਹ ਕੇ ਉਹਦੀ ਟੈਪਟਾਂ ਸੈੱਟ ਕੀਤੀਆਂ ਦੁਬਾਰਾ। ਪਰ ਫਿਰ ਵੀ ਹਲੇ ਵੀ ਰਾਈਟ ਵਾਲੇ ਸਿਲੰਡਰ ਜਿਹੜੀ ਉਹ ਪ੍ਰੋਬਲਮ ਸੀਗੀ ਉਹ ਠੀਕ ਆ, ਲੈਫਟ ਵਾਲੇ 'ਚੋਂ ਹਲੇ ਵੀ ਟੈਪਟਾਂ ਲੂਜ਼ ਨੇ, ਉਹਦੇ ਵਿੱਚੋਂ ਹਲੇ ਵੀ ਆਵਾਜ਼ ਆਉਂਦੀ ਆ। ਪਤਾ ਨਹੀਂ ਯਾਰ, ਰਾਇਲ ਇਨਫੀਲਡ ਵਾਲੇ ਕੁਛ ਕਰੋ ਜ਼ਿੰਦਗੀ 'ਚ, ਠੀਕ ਆ। ਮਤਲਬ ਪਰਪਸ ਸੋਲ ਹੋਵੇ ਬੰਦੇ ਦਾ, ਠੀਕ ਆ, ਆਵਾਜ਼ ਆਉਣੀ ਚਾਹੀਦੀ ਪਰ ਇੰਨੀ ਨਹੀਂ ਟਕ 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 ਟਕ। ਇਹ ਬਹੁਤ ਜ਼ਿਆਦਾ ਆਵਾਜ਼ਾਂ ਆਉਂਦੀਆਂ ਇੱਦਾਂ ਦੀਆਂ। ਤੇ ਬਾਕੀ ਠੀਕ ਆ, ਲਾਈਕ ਸ਼ੇਅਰ ਕਮੈਂਟ ਕਰ ਦਿਓ ਗਾਈਸ।
ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਤੇ ਬਣੇ ਰਹੋ ਅੱਗੇ GT ਦੀ ਹੋਰ ਅਪਡੇਟ ਲਈ।